ਆ ਕੀ ਹੋ ਗਿਆ? ਪੰਜਾਬੀ ਮੁੰਡਾ ਸੀਗਾ। ਆਪਾਂ ਮੰਡੇ ਟੂ ਫਰਾਈਡੇ ਟਰੱਕ ਚਲਾਇਆ ਤੇ ਮੈਂ ਇੰਨੇ ਪੈਸੇ ਬਣਾ ਲਏ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ? ਤੇ ਆਪਾਂ ਅੱਜ ਕਰਤਾ ਜੀ ਟ੍ਰਿਪ ਸਟਾਰਟ ਆਪਣਾ, ਤੇ ਆਪਾਂ ਚੱਲੇ ਅੱਜ ਬਚੀਤਾ ਲਿਓਨਿਸ। ਤੇ ਇਹ ਹੈਗਾ ਜੀ ਇੱਥੋਂ 14 ਘੰਟੇ ਦੀ ਡਰਾਈਵ ਹੀ ਆ, ਜ਼ਿਆਦਾ ਦੂਰ ਨਹੀਂ ਹੈਗਾ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਮੀਲਾਂ ਪਾ ਲੈਣਾ ਆ, ਕਿਉਂਕਿ ਇੱਥੇ ਨਾ ਕੈਨੇਡਾ ਦੇ ਵਿੱਚ ਮੀਲਾਂ ਦੇ ਹਿਸਾਬ ਨਾਲ ਪੈਸੇ ਮਿਲਦੇ ਆ। ਜਿਹੜੇ ਟਰੱਕ ਡਰਾਈਵਰ ਆ, ਜਿਹੜੇ US ਨੂੰ ਜਾਂਦੇ ਆ ਜਾਂ ਇੱਧਰ ਕੈਨੇਡਾ ਦੇ ਵਿੱਚ ਹੀ ਰਹਿੰਦੇ ਆ, ਤੇ ਆਪਾਂ ਅੱਜ ਤੁਹਾਨੂੰ ਦੱਸਾਂਗੇ, ਉਹਦੇ ਬਾਰੇ ਜਾਣਕਾਰੀ ਦੇਵਾਂਗੇ ਵੀ ਕਿੰਨੀਆਂ ਮੀਲਾਂ ਮੈਂ ਪਾ ਲੈਣਾ ਆ ਇੱਕ ਹਫ਼ਤੇ ਦੇ ਵਿੱਚ। ਤੇ ਬਣੇ ਰਹੋ ਹਨਾ, ਵੀਡੀਓ ਸਾਰੀ ਦੇਖ ਲਿਓ, ਕਿਉਂਕਿ ਤੁਹਾਨੂੰ ਪਤਾ ਲੱਗ ਜੂ ਵੀ ਕੀ ਗੱਲ ਆ, ਕੀ ਬਾਤ ਆ। ਮੈਂ ਕਰਨਾ ਅਮਰੀਕਾ ਦਾ ਬਾਰਡਰ ਕ੍ਰਾਸ, ਤੇ ਇੰਨਾ ਰਸ਼ ਹੋਇਆ ਪਿਆ ਨਾ ਅੱਜ, ਬਹੁਤ ਜ਼ਿਆਦਾ ਹੀ ਰਸ਼ ਆ। ਤੇ ਮੇਰੇ ਮਗਰ ਵੀ ਟਰੱਕ ਦੇਖੋ ਕਿੱਦਾਂ ਖੜੇ ਆ, ਸ਼ੀਸ਼ੇ ਬੜੇ ਗੰਦੇ ਆ। ਆਹ ਦੇਖ ਲਓ, ਆਹ ਅਮਰੀਕਾ ਦਾ ਬਾਰਡਰ ਆ, ਇਹ ਅਮਰੀਕਾ ਨੂੰ ਜਾਂਦਾ ਆ ਤੇ ਆਹ ਕੈਨੇਡਾ ਨੂੰ ਜਾਂਦਾ ਆ। ਸਨੋ ਨਾ ਸਾਰੇ ਗੰਦੇ ਹੋਏ ਪਏ ਸ਼ੀਸ਼ੇ, ਇਦਾਂ ਨਾ ਕਹੋ ਵੀ ਸ਼ੀਸ਼ੇ ਖਰਾਬ ਆ। ਪੂਰਾ ਰਸ਼ ਆ। ਉਹ ਉੱਥੋਂ ਕਲੀਅਰ ਕਰਦੇ ਆ, ਉਹ ਉੱਥੋਂ ਉਹ ਜਗ੍ਹਾ ਨਾ ਜਿਹੜੀ, ਉੱਥੋਂ ਐਂਟਰ ਹੁੰਦੇ ਆ ਅਮਰੀਕਾ ਦੇ ਵਿੱਚ ਬੰਦੇ। ਅਮਰੀਕਾ ਵਾਲਿਆਂ ਦਾ ਧੂਆਂ ਦੇਖ ਲਓ, ਬੱਦਲ ਬਣ ਕੇ ਜਾਂਦਾ ਤਾਂ। ਇੱਕ ਸਾਡੇ ਵਾਲਿਆਂ ਦਾ ਧੂਆਂ ਜਦੋਂ ਬਣਦਾ ਨਾ ਤੇ ਧੂਆਂ ਹੀ ਕਰ ਦਿੰਦਾ ਸਾਰਾ। ਮੈਣਾ ਚ 900 ਕਿਲੋਮੀਟਰ ਸਿੱਧਾ ਹੀ ਜਾਣਾ ਆ, ਨਾ ਮੋੜ ਇੱਧਰ, ਨਾ ਸੱਜੇ ਨਾ ਖੱਬੇ। ਹਾਂਜੀ, ਹੁਣ ਆਪਾਂ ਨਾ ਲਵ ਦੇ ਪੰਪ ਤੇ ਪਹੁੰਚ ਗਏ ਆ, ਜਿੱਥੋਂ ਆਪਾਂ ਤੇਲ ਪਾਉਂਦੇ ਆ, ਤੇ ਉੱਥੇ ਹੀ ਆਪਾਂ ਸਲੀਪ ਪਾਉਂਦੇ ਆ। ਤੇ ਹੁਣ ਮੇਰੀ ਲੌਗ ਬੁੱਕ ਦਾ ਟਾਈਮ ਖਤਮ ਹੋ ਗਿਆ ਸੀ, ਤੇ ਹੁਣ ਮੈਂ ਸਲੀਪ ਪਾਊਂਗਾ ਰਾਈਟ। ਪਹਿਲਾਂ ਰੋਟੀ ਖਾ ਕੇ ਰਾਈਟ, ਹੁਣ ਮੈਂ ਗਰਮ ਕਰੂੰਗਾ, ਫਿਰ ਖਾ ਕੇ ਤੇ ਫਿਰ ਚੁੱਪ ਕਰਕੇ ਸੌ ਜਾਣਾ, ਤੇ ਫਿਰ ਸਵੇਰੇ ਉੱਠਾਂਗੇ। ਤੁਹਾਨੂੰ ਮੈਂ ਇੱਕ ਵਾਰੀ ਪੰਪ ਦਿਖਾ ਦਿੰਦਾ ਆ ਜਿੱਥੋਂ ਆਪਾਂ ਤੇਲ ਪਾਉਂਦੇ ਆ। ਬਹੁਤ ਵੱਡੇ ਪੰਪ ਹੁੰਦੇ ਆ ਨਾ ਲਵ ਦੇ, ਤੇ ਮੋਸਟਲੀ ਹਨਾ। ਤੇ ਮੈਂ ਥੋੜਾ ਸ਼ੀਸ਼ਾ ਸਾਫ਼ ਕਰ ਲਾਂ, ਸ਼ੀਸ਼ਾ ਥੋੜਾ ਜਿਹਾ ਗੰਦਾ ਹੋ। ਫਿਰ ਆ ਦੇਖੋ, ਇਦਾਂ ਆ ਹਨਾ। ਬਹੁਤ ਵੱਡੀ ਪਾਰਕਿੰਗ ਹੁੰਦੀ ਆ, ਉਹ ਪਰਲੀ ਸਾਈਡ ਤੱਕ ਆ, ਉਹ ਤੁਹਾਨੂੰ ਦੂਰ ਤੱਕ ਦਿਖਾਉਣਾ ਹੋਵੇ। ਇਦਾਂ ਪਾਰਕ ਆ ਹਨਾ, ਤੇ ਇਧਰੋਂ ਹਨਾ ਉਹ ਤੋਂ ਸ਼ੁਰੂ ਹੁੰਦਾ ਆ। ਤੁਹਾਨੂੰ ਮੈਂ ਦਿਖਾ ਦਿੰਦਾ ਆ, ਉਹ ਉੱਥੋਂ ਤੱਕ। ਤੇ ਇਹ ਆ ਪਾਰਕ। ਤੇ ਹੁਣ ਆਪਾਂ ਰੋਟੀ ਖਾਵਾਂਗੇ ਤੇ ਫਿਰ ਸੌ ਜਾਣਾ। ਹਾਂਜੀ, ਕੀ ਹਾਲ ਚਾਲ ਆ? ਸਵੇਰ ਦੇ 7:30 ਹੋ ਗਏ ਆ, ਤੇ ਹੁਣ ਆਪਾਂ ਉੱਠੇ ਆ, ਤੇ ਹੁਣ ਸ਼ਾਵਰ ਲੈਣ ਜਾਵਾਂਗੇ ਰਾਈਟ। ਫਿਰ ਸ਼ਾਵਰ ਲੈ ਕੇ ਫਿਰ ਆਪਣੀ ਲੌਗ ਬੁੱਕ ਵੀ ਰੀਸੈਟ ਹੋ ਜੂਗੀ, ਤੇ ਆਪਾਂ ਆਪਣੀ ਮੰਜ਼ਿਲ ਵੱਲ ਵਧਾਂਗੇ। ਤੇ ਹੁਣ ਮੈਂ ਸ਼ਾਵਰ ਬੁੱਕ ਕਰਦਾ ਹਾਂ। ਬਾਕੀ ਤੁਹਾਨੂੰ ਮੈਂ ਸ਼ਾਵਰ ਵੀ ਦਿਖਾਊਂਗਾ ਹਨਾ ਇੱਥੇ, ਕਿ ਕਿੱਦਾਂ ਦੇ ਆ, ਜਿੱਦਾਂ ਵਾਸ਼ਰੂਮ, ਮਤਲਬ ਬਹੁਤ ਘੈਂਟ ਵਾਸ਼ਰੂਮ ਆ ਇੱਥੇ ਹਨਾ। ਤੇ ਦੇਖਿਓ ਫਿਰ ਤੁਸੀਂ ਹਨਾ। ਹੁਣ ਆਪਾਂ ਸ਼ਾਵਰ ਬੁੱਕ ਕਰ ਲਈਏ। ਆਪਾਂ ਹੋ ਗਿਆ ਰੈਡੀ, ਤੇ ਤੁਹਾਨੂੰ ਮੈਂ ਵਾਸ਼ਰੂਮ ਦਿਖਾ ਦਾਂ ਲੱਭਦਾ ਹਨਾ। ਆਹ ਵਾਸ਼ਰੂਮ ਹੋ ਰਿਹਾ, ਆਹ ਟੋਇਲੇਟ ਹੈ, ਤੇ ਇੱਥੇ ਤੁਸੀਂ ਨਹਾ ਸਕਦੇ ਹੋ ਰਾਈਟ। ਇੱਦਾਂ ਬਹੁਤ ਸੋਹਣਾ ਵਾਸ਼ਰੂਮ ਹੈ ਨਾ। ਤੇ ਆ ਦੇਖ ਲਓ, ਆਹ ਬਲੌਰ ਹੈ ਨਾ, ਹਵਾ ਵਾਲੀ। ਆਪਾਂ ਖਾਇਆ ਤੇ ਪੂਰਾ ਸਮੈਲ ਨਹੀਂ ਆਉਂਦੀ ਹੈ ਨਾ ਵਾਸ਼ਰੂਮ ਦੇ ਵਿੱਚ। ਇਹ ਨਹੀਂ ਹੈਗਾ ਕਿ ਸਮੈਲ ਆਉਂਦੀ ਹੈ ਨਾ, ਮਤਲਬ ਪੂਰੇ ਵਧੀਆ ਸਫਾਈ ਪੂਰੀ ਰੱਖਦੇ USA ਦੇ ਵਿੱਚ ਵਾਸ਼ਰੂਮਾਂ ਦੀ। ਮਤਲਬ ਕਿ ਪ੍ਰੋਫੈਸ਼ਨਲ ਹੁੰਦੇ ਨਾ, ਉੱਦਾਂ ਦੇ ਤਰੀਕੇ ਨਾਲ ਵਾਸ਼ਰੂਮ ਬਣਾ ਕੇ ਰੱਖਦੇ, ਇੱਥੇ ਸਫਾਈ ਕਰਕੇ ਰੱਖਦੇ। ਆ ਦੇਖੋ, ਆਹ ਤਾਂ ਚਲੋ ਮੇਰੇ ਭਾਂਡੇ ਆ ਤੌਲੀਆ ਹੈ, ਆਹ ਵੀ ਤੌਲੀਆ ਹੈ। ਜੇ ਤੁਹਾਡੇ ਕੋਲ ਤੌਲੀਆ ਹੈ ਨਹੀਂ ਤਾਂ ਤੁਸੀਂ ਤੌਲੀਆ ਯੂਜ਼ ਕਰ ਸਕਦੇ ਹੋ। ਇਹ ਸੀਗਾ ਜੀ ਵਾਸ਼ਰੂਮ ਹੈ ਨਾ। ਆਹ ਦੇਖ ਲਓ, ਆਹ ਮੇਰਾ ਤੌਲੀਆ। ਹੁਣ ਮੈਂ ਚੱਲਿਆ ਨਾਲੇ ਆਪਾਂ ਜਾ ਕੇ ਚਾਹ ਬਣਾਵਾਂਗੇ।
ਜਿੱਧਰ ਮੈਂ USA ਫਿਰਦਾ ਨਾ ਮੌਸਮ ਇੰਨਾ ਸੋਹਣਾ ਨਾ, ਬਟ ਹਲੇ ਇੱਥੇ -2 ਆ, ਧੁੱਪ ਲੱਗੀ ਆ ਹਨਾ, ਵਧੀਆ ਮੌਸਮ ਆ। ਤੇ ਆ ਮੇਰੇ ਸ਼ੀਸ਼ੇ ਸ਼ੂਸ਼ੇ ਗੰਦੇ ਹੋਏ ਪਏ ਆ, ਪਲੀਜ਼ ਇਹਨੂੰ ਇਗਨੋਰ ਕਰਦੇ ਸ਼ੀਸ਼ਿਆਂ ਨੂੰ, ਕਿਉਂਕਿ ਨਾ ਇੱਥੇ ਥੋੜੀ ਸਨੋ ਉੱਡਦੀ ਆ ਹਨਾ। ਟਰੱਕ ਜਦੋਂ ਜਾਂਦੇ ਆ ਨਾ ਤੁਹਾਡੇ ਮੂਹਰੇ ਅੱਗੇ, ਤੇ ਉਹ ਸਨੋ ਉੱਡ ਕੇ ਤੇ ਪਈ ਜਾਂਦੀ ਆ। ਤੇ ਮੈਂ ਜਿੱਥੇ ਗੈਸ ਫਿਲ ਕਰਾਈ ਸੀ ਟਰੱਕ 'ਚ ਨਾ, ਉੱਥੇ ਵਾਸ਼ ਕੀਤੇ ਆ, ਤੇ ਬਟ ਫੇਰ ਗੰਦੇ ਹੋ ਗਏ। ਮੌਸਮ ਇੰਨਾ ਸੋਹਣਾ ਹੋਇਆ ਨਾ, ਇੱਥੇ ਧੁੱਪ ਲੱਗੀ ਆ ਕਰੜੀ, ਮਤਲਬ ਜਿੱਦਾਂ ਆਪਣੇ ਇੰਡੀਆ 'ਚ ਲੱਗਦੀ ਆ ਪੰਜਾਬ 'ਚ ਹਨਾ। ਤੇ ਬਾਕੀ ਮੈਂ ਵੀ ਹੁਣ 1:30 ਵਜੇ ਪਹੁੰਚਣਾ ਆ ਜਿੱਥੇ ਮੈਂ ਡਿਲੀਵਰੀ ਕਰਨੀ ਆ। 10 ਵੱਜ ਗਏ ਆ ਤੇ 3.5 ਘੰਟੇ 4 ਘੰਟੇ ਦੀ ਹੋਰ ਡਰਾਈਵ ਰਹੇਗੀ ਮੈਨੂੰ, ਜਿੱਥੇ ਆਪਾਂ ਡਿਲੀਵਰੀ ਕਰਨਾ ਹੈ ਨਾ। ਕਹਿੰਦੇ ਟਰੱਕ ਦੇ ਟਾਇਰ ਸਾਰੇ ਪਿੱਛੇ ਕਰੋ, ਤੇ ਹੁਣ ਆਪਾਂ ਟਰੱਕ ਦੇ ਟਾਇਰ ਪਿੱਛੇ ਕਰਨੇ ਆ। ਆ ਚੀਜ਼ਾਂ ਇਹ ਵਿੱਚ ਆ, ਇਹਨਾਂ ਨੂੰ ਮਾਰ ਕੇ ਥੋੜੀ ਪਿੱਛੇ ਕਰਨਾ। ਇਹ ਹੈਗਾ ਜੀ ਨਿਊ ਹਾਲੈਂਡ ਵਾਲੇ ਆ ਹਨਾ, ਇਹਨਾਂ ਦੇ ਟਰੈਕਟਰ ਬਣਦੇ ਆ, ਸਾਰਾ ਸਮਾਨ ਹੀ ਇਹਨਾਂ ਦਾ। ਉੱਥੇ ਆਪਾਂ ਡਿਲੀਵਰੀ ਕਰਨੀ ਤੇ ਹੁਣ ਆਪਾਂ ਡੌਕ ਤੇ ਲਾਇਆ ਹਨਾ ਆਪਣਾ ਟਰੱਕ। ਲੈ ਵੀ ਆਪਾਂ ਕਰਾਉਣ ਲੱਗੇ ਆ ਸਕੇਲ ਹਨਾ। ਮੈਨੂੰ ਥੋੜਾ ਜਿਹਾ ਡਾਊਟ ਜਿਹਾ ਸੀਗਾ, ਤੇ ਆਹ ਹੈਗੀ ਆ ਸਕੇਲ, ਇੱਥੇ ਐਂਟਰ ਕਰਨਾ ਹੈ। ਸਕੇਲ ਕਰਾਉਣੀ ਦੱਸਦਾ ਵੀ ਜੇ ਤੁਸੀਂ weight ਤੁਹਾਨੂੰ ਜ਼ਿਆਦਾ ਲੱਗੇ ਹਨਾ, ਤਾਂ ਤੁਸੀਂ ਜੇ ਕੋਈ ਤੁਹਾਨੂੰ ਡਾਊਟ ਆ ਤਾਂ ਤੁਸੀਂ ਸਕੇਲ ਕਰਾ ਸਕਦੇ ਆ। ਤੇ ਮੈਂ ਤੁਹਾਨੂੰ ਦੱਸਦਾ ਹਨਾ ਸਕੇਲ ਕਰਾਉਣ ਲਈ। ਤੇ ਆਹ ਜਿੱਦਾਂ ਹਨਾ ਇੱਥੇ ਸ਼ੀਸ਼ਾ ਖੋਲਤਾ ਆ, ਏਦਾਂ ਜਮਾ ਸਿੱਧਾ ਲੈ ਕੇ ਜਾਣਾ। ਉਹ ਜਿਹੜਾ ਬਟਨ ਹੈ ਨਾ ਉਹਨੂੰ ਆਪਾਂ ਪ੍ਰੈਸ ਕਰਨਾ ਹੈ, ਕਾਲ ਵਾਲਾ ਹੁੰਦਾ। Oh, is your first one? Yeah, first time. And what's truck number? Truck number is RS103. RS103? Yes. Okay, we got it. Go ahead and pull forward. So I can pull over? We got the weight. Go ahead and pull forward. Okay, okay, thank you. ਆਹ ਹੁੰਦੀ ਸਕੇਲ ਹੈ ਨਾ, ਤੇ ਸਕੇਲ ਹੈ ਨਾ। ਤੇ ਹੁਣ ਆਪਾਂ ਅੰਦਰ ਜਾਂਦੇ ਆ, ਤੇ $13 ਲੱਗਦੇ ਆ। ਤੇ ਫਿਰ ਮੈਂ ਤੁਹਾਨੂੰ ਦਿਖਾਉਣਾ ਹਨਾ, ਅੰਦਰ ਜਾ ਕੇ ਉਹਨਾਂ ਤੋਂ ਰਸਿਪਟ ਜੀ ਲੈ ਕੇ ਆਉਣੀ ਹੁੰਦੀ ਆ, ਤੇ ਉਹ 'ਚ ਫਿਰ ਤੁਹਾਨੂੰ ਦੱਸ ਦਿੰਦੇ ਹੁੰਦੇ ਆ ਵੀ ਤੁਹਾਡਾ weight ਸਹੀ ਆ ਜਾਂ ਨਹੀਂ ਸਹੀ ਆ ਹਨਾ। ਤੇ ਹੁਣ ਆਪਾਂ ਚੱਲਦੇ ਆ ਅੰਦਰ, ਤੇ ਉਹਨਾਂ ਨੂੰ ਪੈਸੇ ਪੇ ਕਰਨੇ ਆ। ਬਾਕੀ ਫਿਰ ਮੈਂ ਤੁਹਾਨੂੰ ਦੱਸਦਾ ਆ ਕੇ। ਹਾਂ ਹੁੰਦੀ ਆ ਸਕੇਲ ਜੀ ਹਨਾ, ਤੇ ਉਹਨਾਂ ਨੇ ਆਪਾਂ ਨੂੰ weight ਦੱਸਿਆ ਕਿ ਤੁਹਾਡਾ weight ਇੰਨਾ ਆ, ਟ੍ਰੇਲਰ ਐਕਸਲ ਇੰਨਾ ਆ, ਡਰਾਈਵ ਐਕਸਲ ਇੰਨਾ, ਸਟੀਅਰ ਐਕਸਲ ਇੰਨਾ ਆ, ਤੇ ਆਪਣਾ weight ਹੈਗਾ ਸਹੀ। ਤੇ ਆਪਾਂ ਹੁਣ ਗੁੱਡ ਟੂ ਗੋ ਆ ਜੀ, ਸਿੱਧਾ ਵਿਨੀਪੈਗ ਨੂੰ। ਤੇ ਵਿਨੀਪੈਗ ਤੋਂ ਆਪਾਂ ਜਾਵਾਂਗੇ ਕੈਲਗਰੀ। ਹੁਣ ਆਪਾਂ ਨੂੰ ਭਾਵੇਂ ਕੋਈ ਸਕੇਲ ਖੁੱਲੀ ਆ ਜੇ ਭਾਵੇਂ ਬੰਦ ਆ ਜੇ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਸਕੇਲ ਦਾ।
ਸਕੇਲ ਕਰਾਉਣ ਦਾ ਪਤਾ ਕੀ ਫਾਇਦਾ ਆ, ਜੇ ਤੁਹਾਨੂੰ ਨਾ ਮਤਲਬ ਕੋਈ ਡਾਊਟ ਆ ਵੀ ਤੁਹਾਡਾ weight ਜ਼ਿਆਦਾ ਨਾ ਹੋ ਜੇ ਹਨਾ, ਤੁਹਾਡਾ weight ਇਦਾਂ ਨਾ ਹੋ ਜੇ, ਤਾਂ ਤੁਸੀਂ ਸਕੇਲ ਕਰਾ ਲਓ। USA ਦੇ $13 ਲੱਗਦੇ ਆ ਰਾਈਟ, ਤੇ ਉਹ ਤੁਹਾਡੀ ਕੰਪਨੀ ਤੁਹਾਨੂੰ ਪੇ ਕਰ ਦਿੰਦੀ ਆ। ਤੇ ਹੁਣ ਆਪਾਂ ਪੇ ਜਿੱਦਾਂ ਪੇ ਕਰਤੇ ਰਾਈਟ, ਤੇ ਹੁਣ ਮੇਰੀ ਕੰਪਨੀ ਮੈਨੂੰ ਪੇ ਕਰ ਦੂ। ਬਟ ਮੇਰਾ ਡਾਊਟ ਕਲੀਅਰ ਹੋ ਗਿਆ, ਹੁਣ ਮੈਨੂੰ ਕੋਈ ਚੱਕਰ ਨਹੀਂ ਹੈਗਾ ਹਨਾ ਵੀ ਮੇਰਾ weight ਵੱਧਦਾ ਜਾਂ ਘਟਦਾ ਹਨਾ। ਆਪਣਾ weight ਜਮਾ ਸਹੀ ਆ ਹਨਾ, ਮਤਲਬ 16,000 ਕਿਲੋਗ੍ਰਾਮ ਮੇਰੇ ਕੋਲ weight ਆ ਹਨਾ। ਤੇ USA ਤੁਸੀਂ 80,000 ਪਾਉਂਡ ਲੈ ਕੇ ਜਾ ਸਕਦੇ ਆ। ਤੇ ਹੁਣ ਆਪਾਂ ਸਕੇਲ ਕਰਾ ਲਈ ਆ, ਹੁਣ ਆਪਾਂ ਨੂੰ ਕੋਈ ਚੱਕਰ ਨਹੀਂ ਆ। ਉਹ ਤੇਰੀ ਸ਼ਿਟ ਯਾਰ, ਆ ਕੀ ਹੋ ਗਿਆ? ਪੰਜਾਬੀ ਮੁੰਡਾ ਸੀਗਾ ਥੋੜੀ। ਆਪਾਂ ਹੁਣ ਪਹੁੰਚੇ ਆ ਕੈਲਗਰੀ ਹਨਾ। ਇੱਥੇ ਮੇਰੇ ਕੋਲ ਸੀਗੀ ਕੋਸਕੋ ਦੀ ਡਿਲੀਵਰੀ ਹਨਾ, ਤੇ ਉਹ ਕਹਿੰਦੇ ਜਿੱਦਾਂ ਵੀ ਉਹਨਾਂ ਦੇ ਜਿਹੜੇ EMPLOYE ਆ ਹਨਾ, ਜਿਹੜੇ ਉਹ 4 ਵਜੇ ਆਉਣਗੇ ਸਵੇਰੇ। ਤੇ ਹੁਣ ਮੈਂ ਖਾਣ ਲੱਗਿਆ ਸੀ ਰੋਟੀ ਹਨਾ, ਤੇ ਰੋਟੀ ਮੇਰੇ ਕੋਲੇ ਨਾ ਮੰਡੇ ਮੈਂ ਤੁਰਿਆ ਆ ਹਨਾ, ਤੇ ਮੰਡੇ ਦੀ ਮੇਰੇ ਕੋਲੇ ਰੋਟੀ ਆ, ਮੰਡੇ ਦੀ ਮੇਰੇ ਕੋਲੇ ਦਾਲ ਆ। ਹੁਣ ਮੈਂ ਤੱਤੀ ਕਰਕੇ ਖਾਣ ਲੱਗਿਆ ਹਨਾ, ਤੇ ਤੁਹਾਨੂੰ ਮੈਂ ਦਿਖਾਉਣਾ ਹਨਾ। ਉਹੀ ਚੱਲੀ ਜਾਂਦਾ ਸੋਮਵਾਰ ਦਾ ਕੰਮ ਵੀ ਜੇ ਪੈਸੇ ਵੀ ਬਣਾਉਣੇ ਆ ਨਾ, ਤਾਂ ਫਿਰ ਮਤਲਬ ਲਾਲਚ ਨਹੀਂ ਮੈਂ ਕਹਿ ਸਕਦਾ ਨਾ ਵੀ ਬਾਹਰੋਂ ਖਾ ਸਕਦਾ ਬੰਦਾ। ਬਾਹਰੋਂ ਹੁਣ ਕਿੰਨਾ ਕੁ ਟਾਈਮ ਖਾਊਗਾ ਹਨਾ, ਫਿਰ ਤੁਹਾਨੂੰ ਪਤਾ ਪੈਸਿਆਂ ਦਾ ਵੀ ਦੇਖਣਾ ਹੁੰਦਾ ਰਾਈਟ ਹਨਾ। ਤੇ ਹੁਣ ਆਪਾਂ ਇਹ ਵੀ ਨਹੀਂ ਹੈਗਾ ਵੀ ਬਾਹਰੋਂ ਹੀ ਖਾਈ ਜਾਈਏ ਹਨਾ। ਤੇ ਬਾਕੀ ਬਾਹਰੋਂ ਤੁਹਾਨੂੰ ਮਿਲਦਾ, ਕਈ ਵਾਰੀ ਨਹੀਂ ਵੀ ਮਿਲਦਾ, ਤੁਹਾਡੇ ਕੋਲੇ ਟਾਈਮ ਵੀ ਹਨਾ ਉਨਾ ਕੀ ਹੁੰਦਾ ਆ ਹਨਾ। ਤੇ ਫਿਰ ਉਹ ਵੀ ਤੁਸੀਂ ਐਡਜਸਟਮੈਂਟ ਕਰਨੀ ਹੁੰਦੀ ਹੈ ਸਾਰੀ। ਤੇ ਮੈਂ ਤੁਹਾਨੂੰ ਹੁਣ ਮੈਂ ਮਾਣਾ ਬਾਲ ਵੀ ਦੇਖੋ ਕਿੱਦਾਂ ਹੋਏ ਪਏ ਆ, ਤੇ ਮੈਂ ਤੁਹਾਨੂੰ ਦਿਖਾਉਣਾ ਰੋਟੀ ਹਨਾ। ਪਰ ਸਹੀ ਆ ਹਲੇ ਤੱਕ ਸਬਜ਼ੀ ਹਨਾ, ਆ ਇਦਾਂ ਹੀ ਆ। ਤੇ ਆ ਰੋਟੀ ਆ, ਇੱਕ ਰੋਟੀ ਰਹਿ ਗਈ, ਉਹ ਮੈਂ ਗਰਮ ਨਹੀਂ ਕੀਤੀ। ਮੈਂ ਕਿਹਾ ਚੱਲ ਹੁਣ ਕੱਲ੍ਹ ਨੂੰ ਵੇਖਾਂਗੇ। ਇਹ ਕੋਸਕੋ ਆ ਹਨਾ, ਜਿੱਥੇ ਮੈਂ ਹਨਾ ਡਿਲੀਵਰੀ ਕਰਨੀ ਆ ਹਨਾ ਇੱਥੇ। ਹੁਣ ਉਹ ਕਹਿੰਦੇ 4 ਵਜੇ ਆਊਗੇ ਹਨਾ ਸਾਡੇ ਬੰਦੇ। ਤੇ ਮੈਂ ਕਿਹਾ ਫਿਰ ਆ ਇੰਨੀ ਕੁ ਦਾਲ ਰਹਿ ਗਈ ਆ 2 ਰੋਟੀਆਂ ਰਹਿ ਗਈਆਂ, ਤੇ ਇਹ ਫਿਰ ਖਾ ਕੇ ਤੇ ਆਪਾਂ ਸੌਵਾਂਗੇ। ਮੈਂ ਅਲਾਰਮ ਲਾ ਲਿਆ 3:50 ਦਾ, ਤੇ ਫਿਰ 3:50 ਤੇ ਜਾ ਕੇ ਉਹ ਕਹਿੰਦੇ ਉੱਥੇ ਆਇਓ ਜਿੱਥੇ ਇਹਨਾਂ ਦੀ ਐਂਟਰੈਂਸ ਆ, ਉੱਥੇ ਤੁਹਾਨੂੰ ਪੇਪਰ ਦੇਣੇ ਪੈਣੇ ਆ। ਤੇ ਫਿਰ ਉਹ ਤੁਹਾਨੂੰ ਡੌਕ ਦੇਣਗੇ ਰਾਈਟ, ਤੇ ਫਿਰ ਦੇਖਾਂਗੇ ਅਗਲਾ ਸੀਨ ਕੀ ਹੁੰਦਾ ਆ। ਹਾਂਜੀ ਗੁੱਡ ਮਾਰਨਿੰਗ, ਕੀ ਹਾਲ ਚਾਲ ਹੈ ਜੀ? ਤੇ ਆਪਾਂ ਹੁਣੇ ਉੱਠੇ ਸੀਗੇ, ਤੇ ਮੈਂ ਗਿਆ ਉਹਨਾਂ ਕੋਲੇ ਹਨਾ, ਤੇ ਉਹਨਾਂ ਨੇ ਆਪਾਂ ਨੂੰ ਅੱਬ ਜਰਜਾ ਦੇਤਾ ਆ। ਤੇ ਇਹ ਜਦੋਂ ਵੱਜੂਗਾ ਤੇ ਇੱਥੇ ਡੌਕ ਨੰਬਰ ਸ਼ੋ ਹੋਊਗਾ, ਮਤਲਬ ਕਿ ਡੋਰ ਨੰਬਰ ਵੀ ਤੁਸੀਂ ਕਿਹੜੇ ਡੋਰ ਤੇ ਗੇਟ ਆਪਣਾ ਟਰੱਕ ਪਾਰਕ ਲਾਉਣਾ ਹੈ। ਲਓ ਜੀ, ਆਪਾਂ ਨੂੰ 109 ਨੰਬਰ ਸ਼ੋ ਕਰਤਾ ਆ ਡੌਕ ਨੰਬਰ। ਦੇਖੋ ਗੋ ਟੂ ਡੌਕ 109, ਤੇ ਆਪਾਂ ਹੁਣ ਚੱਲੇ ਆ ਬੈਗ ਲਾਉਣ। ਜੀ ਆਪਾਂ ਨੂੰ ਉਹਨਾਂ ਨੇ ਕੰਪਲੀਟ ਕਰਤਾ ਹਨਾ, ਤੇ ਇੱਥੇ ਕੰਪਲੀਟ ਦਾ ਆ ਗਿਆ ਆ। ਉਧਰ ਵੀ ਗ੍ਰੀਨ ਬੱਤੀ ਹੋ ਗਈ ਆ, ਉਹ ਦੇਖੋ। ਤੇ ਆਪਾਂ ਨੂੰ ਵੀ ਉਹਨਾਂ ਨੇ ਕੰਪਲੀਟ ਦਾ ਸਾਈਨ ਦੇਤਾ, ਤੇ ਹੁਣ ਆਪਾਂ ਇੱਥੋਂ ਚੱਲੇ ਆ, ਕਹਿੰਦੇ ਜਾ ਵੜੋ। ਹਾਂਜੀ, ਆਪਾਂ ਜਿੱਥੇ ਪਿਕਅਪ ਕਰਨੀ ਹੈ ਹਨਾ, ਉੱਥੇ ਆਪਾਂ ਆ ਗਏ। ਆਪਣਾ ਟ੍ਰੇਲਰ ਲੋਡ ਹੋਈ ਜਾਂਦਾ ਆ ਹਨਾ। ਤੇ ਮੈਂ ਫਿਰ ਤੁਹਾਨੂੰ ਸੋਚਿਆ ਵੀ ਹਨਾ ਜਿਹੜਾ ਆਪਾਂ ਮਾਈਲ ਆ ਹਨਾ, ਉਹ ਕੈਲਕੂਲੇਟ ਕਰਕੇ ਦੱਸਦੀ ਵੀ ਮੈਂ ਕਿੰਨੇ ਕਿਲੋਮੀਟਰ ਟਰੱਕ ਚਲਾ ਲਿਆ, ਕਿੰਨੇ ਮੈਂ ਮਾਈਲ ਹਨਾ ਮਤਲਬ ਕੱਢਦੇ ਆ, ਕਿੰਨੇ ਮੈਨੂੰ ਪੈਸੇ ਬਣ ਗਏ ਆ। ਤੇ ਅਪਰੋਕਸੀਮੇਟਲੀ ਜਿੱਦਾਂ
ਇੱਥੇ USA ਦੇ ਵਿੱਚ ਕੈਨੇਡਾ ਦੇ ਵਿੱਚ ਹਨਾ ਮੀਲਾਂ ਦੇ ਹਿਸਾਬ ਨਾਲ ਪੇ ਕਰਦੇ ਆ। ਮੀਲਾਂ ਕੀ ਜਿੱਦਾਂ 1.5 ਕਿਲੋਮੀਟਰ ਦਾ ਅਪਰੋਕਸੀਮੇਟਲੀ 1.5 ਕਿਲੋਮੀਟਰ ਬਣਦਾ ਹੈ, ਉਹਦਾ 1 ਮੀਲ ਬਣ ਜਾਂਦਾ ਆ। ਤੇ ਜਿੱਦਾਂ ਹੁਣ ਮੈਂ ਹਨਾ ਕੈਲਕੂਲੇਟ ਕਰ ਰਿਹਾ ਆ, ਤੇ ਮੈਂ ਗਿਆ ਸੀ ਵਿਨੀਪੈਗ ਟੂ ਬਚੀਤਾ ਹਨਾ, ਇਹ ਪੈ ਜਾਂਦਾ ਆ। ਤੇ ਉੱਥੇ ਮੈਨੂੰ 1510 ਕਿਲੋਮੀਟਰ ਮੈਂ ਹਨਾ ਮੈਨੂੰ ਹੈਗਾ ਆ ਵਿਨੀਪੈਗ ਤੋਂ, ਤੇ ਮੇਰੇ ਮਾਈਲ ਬਣ ਗਏ ਆ 940 ਕੁ ਮਾਈਲ ਬਣਦੇ ਆ ਜਿਹੜੇ ਮੈਂ ਕੱਢਦੇ ਆ ਹਨਾ। ਤੇ ਉਹ ਮੇਰੀ ਕੰਪਨੀ ਸਿਟੀ ਟੂ ਸਿਟੀ ਪੇ ਕਰਦੀ ਆ। ਤੇ ਜਿੱਦਾਂ ਸਿਟੀ ਟੂ ਸਿਟੀ ਪੇ ਕਰਦੇ ਆ ਹਨਾ। ਤੇ ਬਾਕੀ ਜਿਹੜਾ ਮੈਂ ਹਨਾ ਫਿਰ ਗਿਆ ਸੀਗਾ ਪਿਕਅਪ ਕਰਨ, ਜਿੱਥੋਂ ਪਿਕਅਪ ਕਰਨੀ ਸੀਗੀ ਹਨਾ, ਤੇ ਉਹ ਮੈਨੂੰ ਸੀਗਾ, ਮੈਨੂੰ ਲੱਗਦਾ ਜੀ 660 ਕਿਲੋਮੀਟਰ ਸੀਗਾ ਜੀ ਮੈਨੂੰ ਉਹ, ਜਿੱਥੋਂ ਮੈਂ ਡਿਲੀਵਰੀ ਕਰਨੀ ਸੀ ਤੇ ਜਿੱਥੇ ਗਾਂ ਪਿਕਅਪ ਕਰਨੀ ਸੀਗੀ ਇਲੀਨਾਇਸ ਚ ਨਾ, ਸੇਮ ਹੀ ਆ ਮਤਲਬ ਇਲੀਨਾਇਸ ਉੱਥੇ ਹੀ ਪੈ ਜਾਂਦਾ ਆ। ਤੇ 410 ਕੁ ਮੀਲਾਂ ਬਣ ਗਏ ਆ। ਤੇ ਮੈਨੂੰ ਲੱਗਦਾ ਵੀ ਮੈਨੂੰ 1600 ਮੀਲ ਬਣਦੀ ਆ ਉੱਥੋਂ ਦੀ, ਤੇ 1300 ਉਹ 1400 1600 ਮਤਲਬ 3000 ਮੀਲ ਮੇਰੀ ਬਣ ਗਈ ਆ। ਹਾਂਜੀ ਆਪਾਂ ਹੁਣੇ ਆਏ ਆ ਹਨਾ ਘਰੇ, ਤੇ ਮੈਂ ਆ ਕੇ ਹਨਾ ਨਾਤਾ ਨੂਤਾ ਸਮਾਨ ਰੱਖ ਲਿਆ ਹਨਾ। ਤੇ ਸਵੇਰੇ ਮੈਂ ਆਇਆ ਘਰੇ 7 ਵਜੇ, ਤੇ ਜਿਹੜਾ ਮੈਂ ਲੈਫਟ ਬ੍ਰਿਜ ਤੋਂ ਵਿਨੀਪੈਗ ਆਇਆ ਆ ਉਹਦੇ ਬਾਰੇ ਮੈਂ ਤੁਹਾਨੂੰ ਦੱਸਦਾ ਵੀ ਮੈਨੂੰ ਕਿੰਨੀਆਂ ਮੀਲਾਂ ਪਈਆਂ। ਮੈਨੂੰ ਉਹ ਮੀਲਾਂ 745 ਮੀਲਾਂ ਪਈਆਂ ਆ। ਤੇ ਅਪਰੋਕਸੀਮੇਟਲੀ ਮੈਂ ਇਹ ਹਫਤੇ 'ਚ ਮਤਲਬ ਸੋਮਵਾਰ ਤੋਂ ਲੈ ਕੇ ਫਰਾਈਡੇ ਤੱਕ ਮੈਂ 3500 ਤੋਂ ਲੈ ਕੇ 4000 ਮੀਲਾਂ ਪਾਤੀਆਂ ਆ। ਤੇ ਬਾਕੀ ਇਹ ਮੇਰਾ ਹਨਾ ਬਲੌਗ ਸੀਗਾ ਜਿਹੜਾ ਤੁਹਾਨੂੰ ਮੈਂ ਦੱਸਣਾ ਸੀ। ਮੀਲਾਂ ਘੱਟ ਵੀ ਜਾਂਦੀਆਂ ਹਫਤੇ 'ਚ, ਕਿਤੇ ਵੱਧ ਵੀ ਜਾਂਦੀਆਂ। ਤੇ ਬਾਕੀ ਜਿਹੜਾ ਅੱਜ ਦਾ ਬਲੌਗ ਸੀਗਾ ਹਨਾ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਤੇ ਬਲੌਗ ਨੂੰ ਜ਼ਰੂਰ ਹਨਾ ਸਾਰੇ ਜਾਣੇ ਦੇਖਿਓ, ਤੇ ਥੈਂਕ ਯੂ ਸੋ ਮਚ। ਤੇ ਬਾਕੀ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਸਪੋਰਟ ਕਰਿਓ ਹਨਾ। ਧੰਨਵਾਦ ਜੀ।